ਔਰ ਨਾਲ ਹੀ ਕਾਕਾ ਬੀਬਾ ਜੀ ਆਪ ਨੇ ਚਾਰ ਲਾਵਾਂ ਦਾ ਪਾਠ ਸਰਵਣ ਕੀਤਾ ਹੈ ਔਰ ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਆਪਦੇ ਹੁਕਮ ਨੂੰ ਅਸੀਂ ਸੁਣਿਆ ਹੈ, ਅਗਲੀ ਪੌੜੀ ਫਿਰ ਮੰਨੇ ਦੀ ਹੁੰਦੀ ਹੈ ਵੀ ਮੰਨਿਆ। ਗੁਰੂ ਸਾਹਿਬ ਜੀ ਨੇ ਚੌਹਾਂ ਲਾਵਾਂ ਦੇ ਰਾਹੀਂ ਕੀ ਸੁਨੇਹਾ ਦਿੱਤਾ ਹੈ ਕਾਕਾ ਜੀ? ਥੋੜ੍ਹਾ ਜਿਹਾ ਮੂਹਰ ਤਾਂ ਮੇਰੇ ਵੱਲ ਨੂੰ ਚੱਕੋ। ਹਾਂ, ਗੁਰੂ ਸਾਹਿਬ ਜੀ ਨੇ ਚਾਰ ਲਾਵਾਂ ਦੇ ਰਾਹੀਂ ਕੀ ਕਿਹਾ? ਬਸ ਮੈਂ ਥੋੜ੍ਹਾ ਜਿਹਾ ਸਮਾਂ ਤੁਹਾਡਾ ਲੈਣਾ। ਪਾਤਸ਼ਾਹ ਨੇ ਬਚਨ ਕੀਤਾ ਹਰ ਪਹਿਲੜੀ ਲਾਮ। ਹੁਣ ਪਹਿਲੀ ਲਾਮ ਕੀ ਹੈ? ਮਾਲਕਾਂ ਦੇ ਪ੍ਰਵਿਰਤੀ ਕਰਮ ਦਰੜਾਇਆ ਬਲਰਾਮ ਜੀ। ਪ੍ਰਵਿਰਤੀ ਹੁੰਦਾ ਗ੍ਰਹਿਣ ਕਰਨਾ, ਗ੍ਰਸਤੀ ਗ੍ਰਹਿਣ ਕਰਨ ਦਾ ਧਰਮ ਹੈ। ਜਦੋਂ ਅਸੀਂ ਬਾਣੀ ਪੜ੍ਹਾਂਗੇ ਇੱਕ ਸ਼ਬਦ ਆਉਂਦਾ ਹੈ ਨਿਰਵਿਰਤੀ, ਛੱਡ ਦੇਣਾ। ਜਿਵੇਂ ਜੋਗੀ ਲੋਕ ਚਲੇ ਗਏ ਸੀ ਨਾ, ਉਹ ਨਿਰਵਿਰਤੀ ਕਰਮ ਸੀ। ਗੁਰੂ ਸਾਹਿਬ ਜੀ ਨੇ ਸਾਨੂੰ ਪ੍ਰਵਿਰਤੀ ਦਿੱਤਾ ਗ੍ਰਹਿਣ ਕਰਨਾ, ਗ੍ਰਸਤੀ ਗ੍ਰਹਿਣ ਕਰਨ ਦਾ ਧਰਮ ਹੈ। ਸੂਹੀ ਰਾਗ ਨੂੰ ਗ੍ਰਸਤੀ ਦਾ ਰਾਗ ਕਿਹਾ ਜਾਂਦਾ। ਗ੍ਰਸਤੀ ਭਾਂਡਿਆਂ ਤੋਂ ਬਿਨਾਂ ਸ਼ੁਰੂ ਨਹੀਂ ਹੁੰਦੀ। ਜੇ ਤੁਸੀਂ ਗੁਰੂ ਗ੍ਰੰਥ ਦੇ 728 ਅੰਗ ਤੋਂ ਸੂਹੀ ਰਾਗ ਸ਼ੁਰੂ ਹੁੰਦਾ, ਜਦੋਂ ਤੁਸੀਂ ਪੜ੍ਹਨਾ ਸ਼ੁਰੂ ਕਰੋਗੇ ਤੇ ਪਹਿਲੀ ਗੱਲ ਹੀ ਮੇਰੇ ਮਾਲਕ ਨੇ ਪਤਾ ਕੀ ਕੀਤੀ ਹੈ? ਭਾਂਡਾ ਧੋਏ ਬੈਸ ਧੂਪ ਦੇ ਤਾਂ ਦੁੱਧ ਹੈ ਪੂਜਾ, ਉਹ ਭਾਂਡੇ ਤੋਂ ਗੱਲ ਸ਼ੁਰੂ ਕੀਤੀ ਹੈ। ਗ੍ਰਸਤੀ ਭਾਂਡਿਆਂ ਦੇ ਨਾਲ ਸ਼ੁਰੂ ਹੋਣੀ ਹੈ। ਭਾਂਡੇ ਕਾਹਦੇ ਵਾਸਤੇ? ਕੁਛ ਨਾ ਕੁਛ ਉਹਦੇ 'ਚ ਪਾਉਣਾ ਪੈਂਦਾ ਭਾਂਡੇ ਵਿੱਚ। ਹੁਣ ਜੋ ਭਾਂਡੇ 'ਚ ਪਾਵਾਂਗੇ ਉਹ ਨਿਕਲੇਗਾ ਵੀ ਕਿ ਨਹੀਂ? ਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਰਾਹੀਂ ਸਾਨੂੰ ਸੁਨੇਹਾ ਦਿੱਤਾ, ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਵੀ ਇੱਕ ਭਾਂਡਾ ਦਿੱਤਾ ਹੈ। ਭਾਂਡਾ ਸਤਿਗੁਰੂ ਨੇ ਸਾਨੂੰ ਵੀ ਦਿੱਤਾ ਹੈ। ਔਰ ਪਤਾ ਹੈ ਮੇਰੇ ਮਾਲਕ ਨੇ ਬਚਨ ਕੀਤਾ, ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਸਾਰੀ ਦੁਨੀਆ ਮਨਾ ਕੇ ਹੱਟੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਉਹ ਜਿਹੜਾ ਤੇਰਾ ਭਾਂਡਾ ਹੈ ਨਾ, ਉਹ ਭਾਂਡਾ ਕਿਹੜਾ? ਸੁਰਤ, ਉਹਦੇ 'ਚ ਸ਼ਬਦ ਪਾ। ਜੇ ਸੁਰਤ 'ਚ ਤੁਸੀਂ ਸ਼ਬਦ ਪਾ ਲਿਆ ਤੇ ਜਦੋਂ ਵੀ ਜਿੱਥੇ ਵੀ ਕੱਢੋਗੇ ਭਾਂਡੇ 'ਚੋਂ ਸ਼ਬਦ ਨਿਕਲੇਗਾ, ਬਾਣੀ ਉਹ ਨਿਕਲੇਗੀ, ਗਿਆਨ ਹੀ ਨਿਕਲੇਗਾ। ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦਰੜਾਇਆ ਬਲਰਾਮ ਜੀਓ। ਗੁਰੂ ਨੇ ਸਾਨੂੰ ਪਹਿਲੀ ਲਾਮ ਦੇ ਰਾਹੀਂ ਪ੍ਰਵਿਰਤੀ ਕਰਮ ਦ੍ਰਿੜ ਕਰਵਾ ਦਿੱਤਾ। ਹੁਣ ਉਹ ਪ੍ਰਵਿਰਤੀ ਕਰਮ ਹੈ ਕਿਹੜਾ? ਮੇਰੇ ਮਾਲਕ ਨੇ ਬਚਨ ਕੀਤਾ ਧਰਮ ਦ੍ਰਿੜੋ, ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਪਾਤਸ਼ਾਹ ਕਹਿੰਦੇ ਨੇ ਧਰਮ ਪੱਕਾ ਕਰਨਾ ਆਪਾਂ ਨੇ ਪਹਿਲੀ ਲਾਮ ਦੇ ਰਾਹੀਂ। ਧਰਮ ਦੇ ਜਿਹੜੇ ਕਰਮ ਨੇ ਉਹ ਪੱਕੇ ਕਰਨੇ ਨੇ, ਜਿਵੇਂ ਨਤਨੇਮ ਕਰਨਾ ਔਰ ਆਪਣੇ ਨਤਨੇਮ 'ਚ ਪੱਕੇ ਹੋ ਜਾਣਾ, ਕਦੇ ਵੀ ਨਤਨੇਮ ਖੁੰਝਾਇਆ ਹੀ ਨਹੀਂ। ਸੰਗਤ ਕਰਨੀ, ਸੇਵਾ ਕਰਨੀ, ਬਾਣੀ ਪੜ੍ਹਨੀ, ਬਾਣੀ ਸੁਣਨੀ, ਬਾਣੀ ਸੁਣਨੀ, ਪੱਕਾ ਕਰਨਾ ਇਸ ਕਰਮ ਨੂੰ, ਇਹ ਪਹਿਲੀ ਲਾਮ ਹੈ। ਜੀਵ ਇਸਤਰੀ ਦੀ ਪਰਮੇਸ਼ਰ ਦੇ ਨਾਲ ਇਹ ਪਹਿਲੀ ਲਾਮ ਹੈ ਕਿ ਧਰਮ ਨੂੰ ਪੱਕੇ ਕਰ ਲੈਣਾ। ਹੁਣ ਧਰਮ ਪੱਕਾ ਹੋ ਗਿਆ ਜਾਂ ਨਹੀਂ ਇਹ ਸਾਨੂੰ ਕਿਵੇਂ ਪਤਾ ਲੱਗੇਗਾ? ਗੁਰੂ ਸਾਹਿਬ ਜੀ ਨੇ ਨਾਲ ਇੱਕ ਸੁਨੇਹਾ ਦਿੱਤਾ, ਜਿਵੇਂ ਜਿਵੇਂ ਅਸੀਂ ਧਰਮ ਪੱਕਾ ਕਰਦੇ ਜਾਵਾਂਗੇ ਨਾ, ਨਾਮ ਦ੍ਰਿੜ ਕਰਦੇ ਜਾਵਾਂਗੇ, ਤੇ ਫਿਰ ਪਤਾ ਕੀ ਹੋਏਗਾ? ਮੈਲ ਜਿਹੜੀ ਉਤਰਦੀ ਜਾਏਗੀ। ਧਰਮ ਦ੍ਰਿੜੋ ਹਰ ਨਾਮ ਧਿਆ, ਸਿਮਰਤ ਨਾਮ ਦ੍ਰਿੜਾਇਆ, ਸਤਿਗੁਰ ਗੁਰ ਪੂਰਾ ਅਰਾਧੋ, ਸਭ ਕਿਲ ਵਿਖ ਪਾਪ ਗਵਾਇਆ। ਹੁਣ ਇਹ ਗੱਲ ਸਤਿਗੁਰੂ ਜੀ ਨੇ ਜਪਜੀ ਸਾਹਿਬ 'ਚ ਵੀ ਆਖੀ ਹੈ, ਜਿਹੜੇ ਤੁਹਾਡੇ 'ਚੋਂ ਜਪਜੀ ਸਾਹਿਬ ਪੜ੍ਹਦੇ ਨੇ। ਪਰਿਆ ਮਤ ਪਾਪਾਂ ਕਹਿ ਸੰਗ, ਉਹ ਧੋਪੈ ਨਾਵੇਂ ਕਹਿ ਰੰਗ। ਗੁਰੂ ਪਾਤਸ਼ਾਹ ਜੀ ਨੇ ਬਚਨ ਕੀਤਾ, ਦੇਖੋ ਤਨ ਮੈਲਾ ਹੋਵੇ ਪਾਣੀ ਦੇ ਨਾਲ, ਤਨ ਦੇ ਕੱਪੜੇ ਮੈਲੇ ਹੋਣ ਸਾਬਣ ਦੇ ਨਾਲ, ਮਤ ਮੈਲੀ ਹੋਵੇ ਨਾਮ ਦੇ ਨਾਲ ਧੋਤੀ ਜਾ ਸਕਦੀ ਹੈ। ਇਹ ਨਹੀਂ ਹੈ ਵੀ ਗੁਰੂ ਸਾਹਿਬ ਨੇ ਅੱਜ ਕਹਿਤਾ ਤੁਹਾਨੂੰ ਤੇ ਮੁੜ ਕੇ ਉਸ ਤੋਂ ਬਾਅਦ ਕਹਿਣਾ ਨਹੀਂ। ਜਦੋਂ ਅਸੀਂ ਨਤਨੇਮ ਪੱਕਾ ਕਰਤਾ, ਗੁਰੂ ਸਾਹਿਬ ਨੇ ਰੋਜ਼ ਸਾਨੂੰ ਫਿਰ ਉਹ ਗੱਲ ਸਮਝਾਉਣੀ ਹੈ, ਭਾਈ ਆਪਣੀ ਮਤ ਤੋਂ ਨਾਮ ਦੇ ਨਾਲ। ਦੂਜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀ। ਉਹ ਦੂਸਰੀ ਲਾਮ ਸਤਿਪੁਰਖ ਦੇ ਨਾਲ ਮਿਲਾਪ ਹੋ ਗਿਆ। ਹੁਣ ਜਿਹੜੇ ਸਤਿਪੁਰਖ ਨਾਲ ਮਿਲਾਪ ਹੋਇਆ ਉਹਦੀ ਫਿਰ ਨਿਸ਼ਾਨੀ ਕੀ ਹੈ? ਜਿਵੇਂ ਗੁਰੂ ਸਾਹਿਬ ਜੀ ਬਾਣੀ ਅੰਦਰ ਇੱਕ ਸਵਾਲ ਕਰਦੇ ਨੇ, ਕਹਿੰਦੇ ਨੇ ਸੁਹਾਗਣ ਕਾ ਕਿਆ ਚਿੰਨ ਹੈ? ਜਿਵੇਂ ਅੱਜ ਤੋਂ ਗੁਰੂ ਕਿਰਨ ਕੌਰ ਨੂੰ ਸੁਹਾਗਣ ਦਾ ਦਰਜਾ ਪ੍ਰਾਪਤ ਹੋ ਗਿਆ, ਵੀ ਇਹ ਸੁਹਾਗ ਵਾਲੀ ਬਣ ਗਏ, ਠੀਕ ਐਸੇ ਢੰਗ ਦੇ ਨਾਲ ਗੁਰਸਿੱਖ ਜਿਹੜਾ ਨਾ, ਗੁਰੂ ਦਾ ਸਿੱਖ, ਉਹ ਵੀ ਸੁਹਾਗ ਵਾਲਾ, ਤੇ ਤੁਹਾਡਾ ਸੁਹਾਗ ਕੌਣ ਹੈ? ਅਕਾਲ ਪੁਰਖ ਵਾਹਿਗੁਰੂ। ਸਿੱਖ ਦਾ ਸੁਹਾਗ ਕੌਣ ਹੈ? ਅਕਾਲ ਪੁਰਖ ਵਾਹਿਗੁਰੂ। ਜਿਵੇਂ ਗੁਰੂ ਕਿਰਨ ਕੌਰ ਨੂੰ ਹਰਪ੍ਰੀਤ ਸਿੰਘ ਦਾ ਪੱਲਾ ਫੜਾਇਆ ਗਿਆ, ਐਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜਾਇਆ ਨਾ ਪੱਲਾ। ਤੇ ਹੁਣ ਸਾਨੂੰ ਚਾਹੀਦਾ ਨਾ ਵੀ ਮਰਜ਼ੀ ਦਾ ਪੱਲਾ ਫੜੇ ਦੇ ਪਿੱਛੇ ਲੱਗ ਕੇ ਤੁਰੀਏ, ਤਾਂ ਹੀ ਸਾਨੂੰ ਕੋਈ ਸੁਹਾਗਣ, ਤਾਂ ਹੀ ਸਾਨੂੰ ਕੋਈ ਸਿੱਖ ਆਖੂਗਾ। ਹੁਣ ਉਹਦੀ ਨਿਸ਼ਾ ਅਸੀਂ ਕਹਿੰਦੇ ਸੁਹਾਗਣ ਕਾ ਕਿਆ ਚਿੰਨ ਹੈ? ਆਖਾਂਗੇ ਮਾਲਕ ਜੀ ਜਿਹਨੇ ਮਾਂਗ ਸੰਦੂਰ ਭਰਿਆ ਹੋਵੇ, ਪਾਤਸ਼ਾਹ ਜੀ ਜਿਹਨੇ ਮੱਥੇ 'ਤੇ ਬਿੰਦਾ ਲਾਇਆ ਹੋਵੇ ਸੁਹਾਗਣ ਹੈ, ਜਿਹਨੇ ਸੁਹਾਗ ਦਾ ਚੂੜਾ ਪਾਇਆ ਹੋਵੇ ਸੁਹਾਗਣ ਹੈ, ਜਿਹਨੇ ਜੋੜਾ ਪਾਇਆ ਹੋਵੇ ਉਹ ਸੁਹਾਗਣ ਹੈ। ਹਜ਼ੂਰ ਕਹਿੰਦੇ ਸਾਰੀਆਂ ਚੀਜ਼ਾਂ ਬਾਜ਼ਾਰੋਂ ਮੁੱਲ ਮਿਲਦੀਆਂ ਨੇ, ਅਤੇ ਜੇ ਇਹ ਸਾਰੀਆਂ ਚੀਜ਼ਾਂ ਮੁੱਲ ਖਰੀਦ ਕੇ ਕੋਈ ਕੁਆਰੀ ਕੰਨਿਆ ਉਹ ਸਾਰਾ ਸੁਹਾਗ ਵਾਲਾ ਸ਼ਿੰਗਾਰ ਕਰ ਲਏ ਤਾਂ ਕੀ ਉਹ ਸੁਹਾਗਣ ਬਣ ਜਾਏਗੀ?
कदे भी नहीं। फिर सुहागण का क्या चिन्ह है? पाचक कहते सुहागण का चिन्ह है अंदर सच मुख उजला खसमै माए समाए, यह सुहागण का चिन्ह है। और यही गल सिख से टुकती है, सिख के अंदर सच है और अपने गुरु च समाया हुआ है वह सिख है, उसकी निशानी यह है सिख की। सतगुरु पुरख मिलाया बलराम जी, उसकी निशानी की है? मालक कहते ने निरपो पैमन होए, उसकी पहली निशानी है जो गुरु नाल जुड़ गया उन्हें डर हो गया, उन्हें डर हो गया। वह वीरवार तो नहीं डरता, साढ़े घर च डर है अज वीरवार है सिर नहीं धोना, मंगलवार है कपड़े नहीं धोने, है ना डर। अच शनिवार वह नहीं डरता, वार सारे मेरे गुलाम ने, मैं वारा का गुलाम नहीं हाँ। निरपो पैमन होए मालक ने बचन किया, पर अगली निशानी की है? हाउ मैं मैल गवाया बलराम जी, वह अहंकार चला गया। गृहस्थी जीवन अहंकार नहीं आना चाहिए, जे अहंकार आ गया तो गृहस्थी जीवन गांह नहीं तुरेगा, ख्याल रखना। उन्हें अहंकार जाएगा कि फिर सतगुरु जी ने बचन किया निर्मल को पाया, मालक के निर्मल को विच रहना, तो जोड़ा निर्मल को विच रहेगा उसकी निशानी की है? हर गुण गाया, वो हरी दे गुण गाएगा। जोड़ा हरी दे गुण गाएगा उसकी निशानी की है? हर वेख्या राम हदूरे। हूँ एक सुहागण में कोई कुछ मर्जी व्यक्ति कवे संसार, उन्होंने पता मैं सुहाग वाली हूँ, पता है ना। ठीक ऐसे ढंग पति है जोड़ा, उन्होंने संसार जोड़ा जो मर्जी कह दे, उन्होंने पता नहीं मैं व्याया हो मेरी पत्नी है, इन्हू कहते निर्मल भो विच तुरना। ठीक ऐसे ढंग सिख ने उस निरंकार के निर्मल भो विच तुरना है। हुण जे असीं गुरु के निर्मल भो विच तुरांगे तो सत्संग सच करके जाना, फिर असीं गलत पासे नहीं जाणांगे। निर्मल भो विच तुरना उस मालक की होंद नूं हर वेले अपने नाल अंतर बाहर, अंतर बाहर पसारिया स्वामी, आत्म राम पसारिया स्वामी, वेख्या राम हदूरे, उन्हूं अपने हाजर नाजर वेखना है। हुण सतसंगत जी तुसीं ख्याल करियो, अज मैं तुहानू कसेर की छोटी जी घटना सुनाना। बार मैं क्या बची तू गुरुद्वारे नहीं गई? कहिंदे बाबा जी अज मैं नाती नहीं, मैं तां गुरुद्वारे नहीं गई। हुण देखो साडे मन च इक वहम है भी मैं नाता नहीं तो मैं गुरुद्वारे नहीं जाना, बाकी गुरुद्वारे नहा के जाना चाहिए। तो जे साडे मन में यह गल वस गई भी परमेश्वर मेरे नाल है तो मैं परमेश्वर नूं नाल लैके ठेके ते जाऊंगा जी, जाऊंगा ठेके ते, देख लो जी कोई जा सकता, कदे नहीं जाऊंगा। तो जो मैं ये पता लग गया पक्के तौर पर भी रब मेरे ना, मैं तो ठेके वाल लता, मैं तो पैर ही नहीं करना, तो मूँह ही नहीं करना, भावें मैंने जो मर्जी आके कह दे, कहता ना भाई मेरा गुरु मेरा नाल है, मैं किवें ठेके ते चला जा, मैं किवें माड़े पासे चला जा, मैं नहीं जा सकता, मेरा गुरु मेरे नाल है, मेरे गुरु ने मेरी बांह फड़ी, मेरा गुरु बांह छड़े तो मैं जावा ना, मेरा गुरु बांह छड़े तो ना मैं जावा। हर वेख्या राम हदूरे, उन्होंने हाजर नाजर सुना, हाँ वो हाजर नाजर मेरे नाल है। तो जिस पति ने और जिस पत्नी ने इस गल समझ लिया भी मेरी पत्नी मेरे नाल है या मेरा पति मेरे नाल है, वो माड़े पासे कदम रखू कदे भी नहीं। माड़े पासे कदम उदों रखा जाता जो असी अबेसले हो जाने, असी तो कहने बच्चा है पर बच्चे बड़े सियाने ने, तुसी कदे वेखना बच्चा अपने माँ प्यो नाल जा रहा, वे कोई दूजा मित्र मिल जाए ना, वो कभी भी आ जा कहना ना मम्मी डैडी नाल नहीं जाता, कदे भी देख लेना तुसी करके, वो कह नहीं अज मेरे मम्मी पापा नाल ने, फिर सही। जो सिख को पता है गुरु मेरे नाल है, सिख ने माड़े पासे कदम रखना है। अगली गल पाचक दे हाथी जिहड़ी लाम मन चाओ पिया, हुण तीसरी लाम की है? मन अंदर चाओ अते प्यार पैदा हो। बाणी पढ़ोगे चाओ कई प्रकार का, एक चाओ पिछे पूरा करके आयो, कई ने जाके पूरा करना है, नचण कुदण मन का चाओ, ये थोड़े जे समय का चाओ है। फिर असी बाणी पढ़ांगे, पाचक कहिंदे ने मेरे अंदर मरण का चाव है, मोहि मरने का चाव है, मरो हर के द्वार। पातशाह जी ने वचन किया जो तो प्रेम खेलण का चाव, सिर तरक अली गली मेरी आओ, जितनों प्रेम दी खेल खेलण दी चा है ना, फिर सिर तली ते रख के आ। हुण साडे अंदर चाव पैदा किवें होना है? तो पातशाह जी ने वचन किया दो तरीके ने, जां सुण के जां वेख के। जां असीं वेखांगे वेख के अंदर चाव पैदा होएगा भी जो वेख्या मैं बन जावां जां मेरे कोल आ जाए, तो जा फिर मैं सुन के आया वो चीज़ मैंने भी चाहिए है। हम आप बाणी पढ़ी जो कहें सुन सुन नाम तुम्हारा प्रीतन प्रवेखन का चाओ, हूँ मेरे अंदर चाओ पैदा हो गया परमेश्वर वेखण का, जिन्हें यह संयोग बनाया है, जिन्हें यह रिश्ता बनाया है, जिन्हें यह शरीर बनाया है, उन्होंने वेखण का चाओ पैदा हो गया। हूँ वेखना वे रब न तो बंदा माड़े पासे थोड़ी जाएगा, कितने जाएगा। हर तीजड़ी लाम चाओ पाया बैरागी है बलराम जी, संत जना हर मेल हर पाया भागी है बलराम जी, संगत नाल जुड़ेगा। और साडा ये चाओ जिहड़ा ये मठा नहीं होना चाहिए, ख्याल रखना। असं कोई भी काम करते हैं दो चार दिन तो सानू बड़ा चाओ होंदा है,
ਦੋ ਚਾਰ ਦਿਨ ਬਾਅਦ ਕਹਾਣੀ ਫਿਰ ਖਤਮ ਹੋ ਗਈ ਸੀ। ਘਰਦੇ ਕਹਿੰਦੇ ਕੀ ਗੱਲ, ਦੋ ਦਿਨ ਤਾਂ ਬੜਾ ਚਾਅ ਚੜਿਆ ਸੀ, ਵੀ ਮੈਂ ਤੇ ਗੁਰਦੁਆਰੇ ਜਾਣਾ, ਬਸ ਹੋ ਗਿਆ ਠੰਡਾ। ਇਹ ਚਾਓ ਮੱਠਾ ਨਹੀਂ ਪੈਣਾ ਚਾਹੀਦਾ। ਜਦੋਂ ਇਹ ਚਾਓ ਸਾਡੇ ਅੰਦਰ ਪੈਦਾ ਹੋ ਗਿਆ, ਸੰਗਤ ਨਾਲ ਜੁੜ ਗਏ, ਮਾਲਕ ਦੇ ਗੁਣਾਂ ਨੂੰ ਗਾਉਣਾ ਸ਼ੁਰੂ ਕਰਤਾ, ਹੁਣ ਪਹੁੰਚਾਂਗੇ ਕਿੱਥੇ? ਹਰ ਚੌਥਰੀ ਲਾ ਮਨ ਸਹਿਜ ਪਾਇਆ, ਹਰ ਪਾਇਆ ਬਲਰਾਮ ਜੀ। ਪਾਤਸ਼ਾਹ ਕਹਿੰਦੇ ਚੌਥਰੀ ਲਾ ਕੀ ਹੈ? ਅੰਦਰ ਜੀਵਨ 'ਚ ਟਿਕਾਵ ਆ ਗਿਆ। ਟਿਕਾਵ ਕਿਉਂ ਆ ਗਿਆ? ਪਰਮੇਸ਼ਰ ਮਿਲ ਗਿਆ। ਅਤੇ ਜਿਹਨੂੰ ਪਰਮੇਸ਼ਰ ਮਿਲ ਗਿਆ, ਉਹਨੂੰ ਫਿਰ ਜੀਵਨ 'ਚ ਕਿਸੇ ਗੱਲ ਦੀ ਕਮੀ ਨਹੀਂ ਰਹਿੰਦੀ, ਕਿਉਂਕਿ ਉਹਨੂੰ ਜੀਵਨ ਜਿਉਣ ਦੀ ਜਾਚ ਆ ਜਾਂਦੀ ਹੈ। ਹੁਣ ਗੁਰੂ ਅਮਰਦਾਸ ਜੀ ਦਾ ਆਪ ਜੀ ਨੇ ਹੁਕਮ ਸਰਵਣੀ ਕੀਤਾ, ਪਾਤਸ਼ਾਹ ਕਹਿੰਦੇ ਪਰਮੇਸ਼ਰ ਤੇ ਮਿਲੇਗਾ ਪਰ ਗੁਰੂ ਪਿੱਛੇ ਲੱਗ ਕੇ, ਮਨ ਪਿੱਛੇ ਲੱਗ ਕੇ ਨਹੀਂ। ਮਨ ਹਟ ਕੇ ਨਾ ਪਾਇਓ ਸਭ ਥੱਕੇ ਕਰਮ ਕਮਾਏ। ਇਸ ਕਰਕੇ ਮਨ ਪਿੱਛੇ ਨਹੀਂ, ਗੁਰੂ ਪਿੱਛੇ ਲੱਗ ਕੇ ਤੁਰਨਾ ਹੈ। ਗੁਰੂ ਪਿੱਛੇ ਲੱਗ ਕੇ ਤੁਰੋਗੇ ਪਿਆਰਿਓ, ਤੁਹਾਡਾ ਦੋਵਾਂ ਦਾ ਜੀਵਨ ਸਫਲਾ ਹੋਏਗਾ। ਹਾਂ, ਹੋ ਸਕਦਾ ਤੁਹਾਡੇ ਜੀਵਨ ਨੂੰ ਵੇਖ ਕੇ ਕਿਸੇ ਦੇ ਮਨ ਵਿੱਚ ਚਾਅ ਪੈਦਾ ਹੋ ਜਾਏ, ਕਾਹਦਾ? ਵੀ ਜਿਵੇਂ ਇਹਨਾਂ ਦਾ ਜੀਵਨ ਹੈ, ਸਾਡਾ ਵੀ ਇੱਦਾਂ ਦਾ ਜੀਵਨ ਬਣ ਜਾਏ। ਤਿੰਨਾਂ ਦੇਖ ਮਨ ਚਾਉ ਉੱਠਣ ਦਾ ਅੰਕਦ ਪਾਈ ਗੁਣ ਤਸਤਾ। ਹੁਣ ਇਹ ਦੋਵੇਂ ਜੀ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਬਤੀਤ ਕਰਨ। ਤੁਸੀਂ ਜਿੰਨੇ ਆਏ ਹੋ, ਇਹਨਾਂ ਨੂੰ ਇੱਕੋ ਹੀ ਅਸੀਸ ਦੇਣੀ ਹੈ, ਨਿਮਕ ਨਾ ਬਿਸਤਰੋ ਤੁਮਕੋ ਹਰ ਕਰ ਸਦਾ ਭਜੋ। ਜਗਦੀਸ਼ ਪੂਤਾ ਮਾਤਾ ਕੀ ਆਸੀਸ, ਸੁਭਾਗ ਜੋੜੀ ਨੂੰ ਆਸੀਸ ਬਖਸ਼ਦੇ ਹੋਏ, ਐਸ਼ੁਭ ਆਨੰਦ ਕਾਰ ਦੀ ਵਧਾਈ ਕਬੂਲਦੇ ਹੋਏ, ਮੈਨੂੰ ਭੁੱਲਾਂ ਚੁੱਕਾਂ ਦੀ ਮੁਆਫ਼ੀ ਬਖਸ਼ਦੇ ਹੋਏ, ਗੱਜ ਕੇ ਫਤਿਹ ਬੁਲਾਓ ਰਸਨਾ ਕੋਈ ਵਾਂਝੀ ਨਾ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸੰਗਤ ਜੀ, ਦੀਵਾਨ ਦੀ ਸਮਾਪਤੀ ਹੈ। ਆਪ ਸੰਗਤਾਂ ਨੇ ਪ੍ਰਸ਼ਾਦ ਲੈਣ ਤੋਂ ਬਾਅਦ ਜੋੜੀ ਪਾ ਕੇ ਅਗਲੇ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਦੀ